हाँ जी, सत श्री अकाल जी दोस्तों, आप सब का स्वागत किया जाता है थोड़ी अपने यूट्यूब चैनल पंजाबी क्लास स्टडी में। जिस तरह तुम्हें पता है थोड़ी फाइनल परीक्षा चल रही हैं, तो लगे थोड़े अभी वेरी इंपोर्टेंट पेपर शेयर करते रहने हैं। तो अब इस वीडियो में शेयर कर लगे हैं क्लास सातवीं के लिए, यानी कि गणित यानी कि मैथमैटिक्स का पेपर। ठीक है स्टूडेंट्स, जो तुम्हें इस वीडियो में पेपर मिलने लगे थोड़ी पेपर की तैयारी के लिए। जेकर अजे तक तुमने कोई अपना सिलेबस नहीं क्लीयर किया, तो कुछ नहीं आता, तो थोड़े लिए वीडियो जी बहुत हेल्पफुल होने वाली है। ठीक है जी, वीडियो अंत तक जरूर देखना, तो इस पेपर में जो फुल सॉल्वड पेपर मिल लगे। ठीक है जी, तुम्हें सारे क्वेश्चन जो आंसर दस जाएंगे अभी इस वीडियो में, तो वीडियो अंत तक जरूर देखना। अभी जो पेपर है तो पंजाबी और इंग्लिश दोनों मीडियम में मिल जूगा, तो वीडियो अंत तक जरूर बने रहना। जो विद्यार्थी चैनल पर पहली बार आ रहे हो, तो रिक्वेस्ट है कि चैनल सब्सक्राइब जरूर कर देना, क्योंकि सब तो पहले तो अपने चैनल से यह पेपर मिल रहा है, तो होर कितने पेपर मिलता नहीं। ठीक है जी, चैनल में कर लो सब्सक्राइब पहली। ठीक है जी, तो फुल सॉल्व पेपर देने लगे थोड़े लिए। कई विद्यार्थी कह रहे होंगे ने कि सानू पेपर में यही पेपर आ जाता, पर असं कद पढ़ के नहीं गए, तो यह रिक्वेस्ट है कि तुम 20 मिनट भी अपने टाइम में कट के वीडियो में जरूर देख लेना, क्योंकि आप जल्दी जल्दी सारा पेपर क्लीयर कर देंगे। अज तो सातवीं क्लास का मैथमैटिक्स का जो अज आप वीडियो शेयर कर लगे थोड़े नाल, सब तो पहले दस दें 80 मार्क्स का पेपर है, 3 घंटे समय दिया जाऊगा। सब तो पहले आने भाग उड़े में प्रश्न आने, 16 वो प्रैकल्पिक प्रश्न आने, इस तो बाद आने यानी कि 8 होने जो सही गलत होने, इस तो बाद जो 8 होने वो तो आने ट्रू फॉल्स, इस तो बाद 8 होने जो फीलिंग की ब्लैंक्स होने यानी कि खाली थावं आने, इस तो बाद बड़े प्रश्न आ जाएंगे, तो उस अकॉर्डिंग आप सारा पेपर कर लेना। जिमें कि भाग पहला गा, ठीक है जी, जो पेपर है तो इंपोर्टेंट पेपर आ, फुल सॉल्व है। ठीक है, सैंपल पेपर वेरी वेरी इंपोर्टेंट, तो पेपर की तैयारी लिए होने वाला। जेकर हजे तक सिलेबस नहीं किया, तो पेपर की तैयारी लिए बहुत वधिया पेपर होने वाला। ठीक है जी, वीडियो अंत तक जरूर बने रहना। और अपने टाइम विषय शुरू करते हैं, जिमें कि पहला गा हेठ दिते प्रश्नों में सही विकल्प चुनो, हरेक प्रश्न का एक अंक होगा। ठीक है जी, जिमें कि पहला प्रश्न है 4.8 का डिवाइड करके अपने 10 लिखना। ठीक है जी, सॉरी डिवाइड करना है 10 लिखना, जिमें कि इतने आजगा 4.8 है, तो जो आप कट के लिखते होंगे तो यह जो डोट का जो है तो 0 अगे आजगा। ठीक है, 0 तो बाद पूरे पॉइंट, यानी कि इसका एम बनूगा 0.48, जो सोल्व करके 0.48 बनूगा, तो इस जो ऑप्शन हैगी पहले तो आऊगी थोड़ी यानी कि बी ऑप्शन यानी कि 0.48। इस तो बाद सैकेंड क्वेश्चन है, एक अजिहा ऋणात्मक संपूर्ण संख्या का जोड़ कड़ा है जिन्हों का जोड़ माइनस 10 है, 10 हो। ठीक है, 10 हो दसना भी ना जोड़ कि आऊगा, 10 हो करके दसना गा, तो इसका आऊगा थोड़ा सैकेंड का यानी कि बी, इसका बनूगा थोड़ा सैकेंड का बी ऑप्शन। ठीक है जी, तो जिमें कि इन्हों आप जोड़ करके दसा, तो मैं जिमें कि इन्होंने आप जोड़ करके देखिए तो माइनस 3। ठीक है जी, इस तो बाद लगेगा थोड़ा माइनस 13। ठीक है जी, इतने माइनस माइनस प्लस होकर 13 3 कि हो गए 16। ठीक है जी, उरे 16 बन गया। ठीक है जी, यानी कि माइनस का 16, तो यह तो है नहीं, तो इन्होंने दस मैंने 10 कि आऊगा, 10 करके देखना गा, जिमें कि आप 10 देने तो इस करके देखेंगे आप माइनस 2 माइनस 8 माइनस माइनस हो जाएंगे प्लस। ठीक है जी, तो आजू तो 10, तो इसका जरा सेम बन रहा है प्लस करके, तो इसका आ गया थोड़ा दूजे का होगा बी ऑप्शन। ठीक है जी, नाल जो आप पूरा डिफाइन करके समझावे, जे आप कल आंसर आंसर ही दस दें तो कोई पल नहीं पैना। ठीक है, तो करके आप सॉल्व पूरा करा के करके दसेंगे, तो एक तरह की क्लास मनो है। ठीक है जी, वेरी वेरी इंपोर्टेंट पेपर होने वाला, तो वीडियो अंत तक जरूर बने रहना, चैनल में कर लो सब्सक्राइब, सब्सक्राइब करने तो ही फायदा। ठीक है जी, इस तरह तो अगे भी सारे पेपर मिलते रहेंगे अपने चैनल के। इस तो बाद अगर तीजा क्वेश्चन, एक घटना जो कि होर जो कि हो ही नहीं सकती उसकी संभावना लिखो। ठीक है जी, जी हो ही नहीं सकती उसकी संभावना की होगी, इसका तो पता ही लग चुका वो जाने कि 2। ठीक है जी, हो नहीं सकती इवेंट दसने प्रोबेबिलिटी का, यानी कि तुम्हें आऊगा हैड या टेल, तो उसका आजगा तुम्हें 2। ठीक है जी, तो इसका आऊगा, इस तो बाद नैक्सट क्वेश्चन है चौथा, चौथा की कह रहा है 22 + 2 यानी कि इक्वल टू 0, तो वाई कि होगा, वाई की वैल्यू पता कर लिया, जिमें कि अपने 22 है इक्वल टू 0 दिता गया है, तो जो वाई है उरे प्यार आ जाऊ, 2 जो 0 के पर वग जूगा, तो उत्थे जाके माइनस का 2 बन जूगा। ठीक है जी, इस तरह का वाई इक्वल टू माइनस 2, तो इन्हों की ऑप्शन में आ रहा है, जो चौथे की ऑप्शन में आ रहा है थोड़ा बी यानी कि माइनस 2। ठीक है जी, बी ऑप्शन आ गई। तो इस तो बाद पांचवा क्वेश्चन, अजिहा किहड़ा कोण है जिस जिहड़ा अपने ही संपूर्ण कोण के बराबर होवे, अपने संपूर्ण कोण के बराबर वह एंगल हुंदा, वह हुंदा थोड़ा 90 का। ठीक है, 90 डिग्री का एंगल हुंदा, तो नोट कर लो। इस तो बाद सौ थोड़ा सीमा का 60 डिग्री का पूर्ण कोण किहड़ा है, 60 का तुम्हें दसना भी ना पूर्ण कोण किन्ना गा, तो सेम ही दूगा थोड़ा यानी कि 30 30 है। ठीक है जी, यानी कि कॉम्प्लीमेंटरी एंगल दसना 60 का, तो इसका होगा हाफ करके 30। ठीक है जी, इस तो बाद अगर नैक्सट क्वेश्चन है सातवां, एक त्रुपज में किन्निया मध्यिकावान होंदिया हैं, किन्निया मध्यिकावान होंदिया ने एक त्रुपज में, तो इसका थोड़ा सातवें दूगा यानी कि सी ऑप्शन यानी कि 3 होंदिया ने। ठीक है, यानी कि ट्रायंगल दी किन्निया होंदिया ने साइड्स, तो ट्रायंगल दी साइड्स दसनिया ने, जिमें कि आ एक साइड इधरली होगी नीचली 2, तो इधरली 3, तो हो गया थोड़े 3, तो करके थोड़ा सी ऑप्शन आ चलिया। ठीक है जी, इस तो बाद हैगा अठवां क्वेश्चन, जेकर 2 कोण सरबंधक होने ते एक कोण का माप 70 डिग्री हो, दूजे कोण का माप किन्ना होगा जी, एक का 70 का दूजे का इन्हें दसना भी ना किन्ना
ਕਿੰਨਾ ਹੋਊਗਾ ਯਾਨੀ ਕਿ ਕੰਕੂਰੈਂਟ ਦੱਸਣਾ ਹੈਗਾ ਇਸਦਾ, ਤਾਂ ਤੁਹਾਡਾ ਅੱਠਵੇਂ ਦਾ ਆਂਸਰ ਆਊਗਾ ਡੀ ਯਾਨੀ ਕਿ 70 ਹੋਊਗਾ, ਠੀਕ ਹੈ 70 ਹੀ ਹੋਊਗਾ ਤਾਂ ਠੀਕ ਹੈ ਜੀ। ਇਸ ਤੋਂ ਬਾਅਦ ਨੈਕਸਟ ਕੁਐਸਚਨ ਹੈਗਾ ਤੁਹਾਡਾ ਯਾਨੀ ਕਿ ਨੋਮਾ, ਨੋਮਾ ਕੀ ਕਹਿ ਰਿਹਾ, ਇੱਕ ਪਾਸੇ ਦੇ ਸਨਮੁਖ ਫਲਕਲਾਂ ਅਤੇ ਅੰਕਰਿਤ ਬਿੰਦੂਆਂ ਦਾ ਜੋੜ ਕਿੰਨਾ ਹੋਵੇਗਾ, ਅੰਕਰਿਤ ਬਿੰਦੂਆਂ ਦਾ ਜੋੜ ਕੱਢਣਾ ਆਪਣੇ ਕਿੰਨਾ ਹੋਊਗਾ, ਇਸ ਦਾ ਹੋਊਗਾ ਤੁਹਾਡਾ ਜੋੜ ਕਰਕੇ ਆਊਗਾ ਤੁਹਾਡਾ ਆਂਸਰ, ਹਾਂਜੀ 7 ਆਊਗਾ, ਠੀਕ ਹੈ 7 ਇਸ ਦਾ ਆਂਸਰ ਆਊਗਾ। ਇਸ ਤੋਂ ਬਾਅਦ ਹੈਗਾ ਤੁਹਾਡਾ 10ਵਾਂ ਕੁਐਸਚਨ ਹੈਗਾ, 10ਵਾਂ ਕੁਐਸਚਨ ਕੀ ਹੈਗਾ, 4/9 ਦੇ ਤੁਲ ਕਿਹੜੀ ਪਰਿਮੇਘ ਸੰਖਿਆ ਹੈ, ਪਰਿਮੇਘ ਸੰਖਿਆ ਦੱਸਣੀ ਹੈ ਮੈਨੇ ਕਿਸ ਦੀ ਹੈਗੀ, ਤਾਂ ਇਸ ਦਾ ਹੋਊਗਾ ਤੁਹਾਡਾ 4/9 ਦਾ, 4/9 ਦਾ ਬਣੂਗਾ ਤੁਹਾਡਾ 10ਵੇਂ ਦਾ ਆਂਸਰ, ਟਿਕ ਕਰ ਲਓ 7ਵੇਂ ਦਾ ਏ, ਠੀਕ ਹੈ ਜੀ 10ਵੇਂ ਦਾ ਏ, ਯਾਨੀ ਕਿ ਇਸਦਾ ਉਹ ਰੇਸ਼ਨਲ ਨੰਬਰ ਦੱਸਣਾ ਮੈਨੇ ਕਿੰਨਾ ਹੋਊਗਾ, ਯਾਨੀ ਕਿ ਇਸਦਾ ਡਬਲ ਕਿੰਨਾ ਹੋਊਗਾ, ਜਾਂ 4 ਆ ਜਾਏ ਉੱਤੇ 8 ਆਜੂਗਾ ਨੀਚੇ 9 ਆਗਾ ਤਾਂ ਇੱਥੇ ਆਜੂਗਾ 18, ਤਾਂ ਠੀਕ ਹੈ ਜੀ ਇਸਦਾ ਏ ਬਣ ਗਿਆ, ਯਾਨੀ ਕਿ ਏ ਆਪਸ਼ਨ ਟਿਕ ਕਰ ਲਓ, ਠੀਕ ਹੈ ਜੀ। ਤਾਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਬਣੇ ਨਾ, ਕਈ ਵਿਦਿਆਰਥੀ ਕਹਿ ਰਹੇ ਹੁੰਦੇ ਨੇ ਕਿ ਰੀਅਲ ਪੇਪਰ ਹੁੰਦੇ ਜਾਂ ਫੇਕ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕੋਈ ਰੀਅਲ ਪੇਪਰ ਨਹੀਂ ਹੁੰਦੇ, ਕੋਈ ਫੇਕ ਪੇਪਰ ਨਹੀਂ ਹੁੰਦਾ, ਸਾਰੇ ਇੰਪੋਰਟੈਂਟ ਹੁੰਦੇ ਨੇ। ਤੁਹਾਨੂੰ ਜਿਹੜੇ ਪੇਪਰ ਵਿੱਚ ਆਉਂਦੇ ਨੇ ਉਹ ਵੀ ਇੰਪੋਰਟੈਂਟ ਹੁੰਦੇ ਨੇ, ਜਿਹੜੇ ਆਪਾਂ ਪਾਉਣੇ ਇਹ ਵੀ ਇੰਪੋਰਟੈਂਟ ਹੁੰਦੇ ਨੇ, ਯਾਨੀ ਕਿ ਆਪਾਂ ਤੁਹਾਡੇ ਪੇਪਰਾਂ ਦੇ ਰਿਵੀਜ਼ਨ ਦੇ ਲਈ ਆਪਾਂ ਪੇਪਰ ਸ਼ੇਅਰ ਕਰਦੇ ਹਾਂਗੇ, ਠੀਕ ਹੈ ਸਟੂਡੈਂਟਸ। ਅਤੇ ਜੇਕਰ ਤੁਹਾਨੂੰ ਪੇਪਰ ਵਧੀਆ ਲੱਗੇ ਨੇ ਲੱਗ ਰਹੇ ਨੇ ਤਾਂ ਨੀਚੇ ਆਪਣਾ ਰਿਸਪੋਂਸ ਜ਼ਰੂਰ ਦਿਓ, ਥੈਂਕਸ ਲਿਖ ਕੇ, ਤਾਂ ਸਾਨੂੰ ਮੋਟੀਵੇਸ਼ਨ ਮਿਲਦਾ ਰਹੂਗਾ, ਇਸ ਤਰ੍ਹਾਂ ਤੁਹਾਡੇ ਨਾਲ ਆਪਾਂ ਪੇਪਰ ਸ਼ੇਅਰ ਕਰਦੇ ਰਹਾਂਗੇ, ਠੀਕ ਹੈ ਜੀ ਸਟੂਡੈਂਟਸ। ਅਤੇ ਵੀਡੀਓ ਵਧੀਆ ਲੱਗ ਰਹੀ ਤਾਂ ਲਾਈਕ ਕਰੋ ਅਤੇ ਥੈਂਕਸ ਲਿਖੋ ਕਮੈਂਟ ਬਾਕਸ ਵਿੱਚ, ਤਾਂ ਸਾਨੂੰ ਵੀ ਮੋਟੀਵੇਸ਼ਨ ਮਿਲੂਗੀ, ਠੀਕ ਹੈ ਜੀ। ਇਸ ਤੋਂ ਬਾਅਦ ਹੈਗਾ ਤੁਹਾਡਾ 11th, ਜੇਕਰ ਚੱਕਰ ਦਾ ਅਰਧ ਵਿਆਸ 5 ਹੋਵੇ ਤਾਂ ਚੱਕਰ ਦਾ ਘੇਰਾ ਕਿੰਨਾ ਹੋਵੇਗਾ, ਅਰਧ ਵਿਆਸ ਜੇ 5 ਹੈਗਾ ਤਾਂ ਘੇਰਾ ਕਿੰਨਾ ਹੋਊਗਾ, ਯਾਨੀ ਕਿ ਤੁਹਾਨੂੰ ਦੱਸਿਆ ਸੀ ਆਪਣੇ ਫਾਰਮੂਲਾ, ਯਾਨੀ ਕਿ 2πr, ਠੀਕ ਹੈ ਜੀ। ਇਸਦਾ ਆਊਗਾ ਤੁਹਾਡਾ, ਯਾਨੀ ਕਿ ਇਸਦਾ ਕੱਢ ਕੁੱਟ ਕੇ ਆਊਗਾ ਤੁਹਾਡਾ 11ਵੇਂ ਦਾ ਆਂਸਰ, ਟੇਕ ਕਰ ਲਓ 11ਵੇਂ ਦਾ ਆਊਗਾ ਤੁਹਾਡਾ, ਹਾਂਜੀ 11ਵੇਂ ਦਾ ਤੁਹਾਡਾ ਏ ਆਪਸ਼ਨ, ਯਾਨੀ ਕਿ 10π ਆਜੂਗਾ, ਠੀਕ ਹੈ ਜੀ 10π, ਠੀਕ ਹੈ ਜੀ। ਤਾਂ ਇਸ ਤੋਂ ਬਾਅਦ ਯਾਨੀ ਕਿ 2πr ਆਊਗਾ, ਜਿਵੇਂ ਕਿ 2πr ਆ, ਠੀਕ ਹੈ ਜੀ। ਇਸਦਾ ਫਾਰਮੂਲਾ ਬਣੂਗਾ, ਪੈਰਾਮੀਟਰ ਕੱਢਣਾ ਹੋਵੇ ਸਰਕਲ ਦਾ 2πr ਹੁੰਦਾ ਗਾ, ਠੀਕ ਹੈ ਜੀ। ਇਹਨਾਂ ਨੇ ਆਰ ਦੀ ਵੈਲਿਊ ਦਿੱਤੀ ਹੋਈ, ਯਾਨੀ ਕਿ ਰੇਡੀਅਸ ਦਿੱਤਾ ਗਿਆ ਹੈਗਾ, ਇੱਥੇ 2πr ਦੀ ਹੈਗਾ, ਰੇਡੀਅਸ ਭਰਾਂਗੇ ਆਪਾਂ, ਉਰੇ ਆਊਗਾ 5, ਤਾਂ 5 ਨੂੰ ਮਲਟੀਪਲਾਈ ਕਰਾਂਗੇ ਆਪਾਂ 2 ਨਾਲ, ਕਿੰਨਾ ਆਊਗਾ 10, ਤਾਂ ਜਿਹੜੇ ਪਾਈ ਬਚ ਗਈ ਉਸਦਾ ਪਾਈ ਪਿੱਛੇ ਆਜੂ, ਤਾਂ ਕਰਕੇ ਤੁਹਾਡਾ ਜਿਹੜਾ 10π ਇਸ ਦਾ ਆਂਸਰ ਆ, ਠੀਕ ਹੈ ਜੀ। ਇਸ ਤੋਂ ਬਾਅਦ ਨੈਕਸਟ ਕੁਐਸਚਨ ਹੈਗਾ 12ਵਾਂ, 4π-7z ਕਿਸ ਪ੍ਰਕਾਸ਼ ਦਾ ਵਿਅੰਜਨ ਹੈ, ਕਿਸ ਪ੍ਰਕਾਰ ਦਾ ਵਿਅੰਜਨ ਹੈਗਾ ਇਹ ਦੱਸਣਾ ਤੁਸੀਂ ਨੇ, ਇਹ ਹੈਗਾ ਤੁਹਾਡਾ 12ਵੇਂ ਦਾ ਆਂਸਰ ਹੈਗਾ ਤੁਹਾਡਾ, ਯਾਨੀ ਕਿ ਬੀ, ਯਾਨੀ ਕਿ ਬੀ ਇੱਥੇ 2π, ਠੀਕ ਹੈ ਜੀ 2π। ਵੀਡੀਓ ਕਾਫੀ ਲੰਬੀ ਬਣ ਸਕਦੀ ਹੈ, ਪਰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਅਸੀਂ ਤੁਹਾਨੂੰ ਪੂਰਾ ਡਿਫਾਈਨ ਕਰਕੇ ਪੇਪਰ ਕਰਾ ਰਹੇ ਹਾਂਗੇ, ਤਾਂ ਤੁਹਾਡਾ ਹੀ ਫਾਇਦਾ ਇਸ ਵਿੱਚ, ਠੀਕ ਹੈ ਜੀ। ਇਸ ਤੋਂ ਬਾਅਦ ਨੈਕਸਟ ਕੁਐਸਚਨ ਹੈਗਾ, ਜਿਵੇਂ ਕਿ ਆਪਾਂ ਇਹਨਾਂ ਨੂੰ ਮਲਟੀਪਲਾਈ ਕਰਕੇ ਦੱਸਣਾ, ਜਿਵੇਂ ਕਿ ਸੇ ਮਲਟੀਪਲਾਈ ਸੇ, ਯਾਨੀ ਕਿ ਇਸਦਾ ਕਿੰਨਾ ਆਊਗਾ, ਤਾਂ ਇਹਨਾਂ ਨੇ ਦੱਸਣਾ ਹੈਗਾ, ਤਾਂ ਇਸਦਾ ਆਊਗਾ ਤੁਹਾਡਾ, ਹਾਂਜੀ ਇਸਦਾ ਆਊਗਾ ਤੁਹਾਡਾ, ਯਾਨੀ ਕਿ ਜਿਹੜਾ ਤੁਹਾਡਾ 13ਵਾਂ ਹੈਗਾ, 13ਵੇਂ ਦਾ ਆਊਗਾ ਤੁਹਾਡਾ ਬੀ ਆਪਸ਼ਨ, ਯਾਨੀ ਕਿ 6/4। ਹੁਣ ਕਹੋਗੇ ਤੁਸੀਂ 6/4 ਕਿਵੇਂ ਆਇਆ, ਇਹਨਾਂ ਨੂੰ ਐਂ ਨਹੀਂ ਹੁੰਦਾ ਵੀ ਨਾ ਸਿੱਧਾ ਤੁਸੀਂ ਮਲਟੀਪਲਾਈ ਕਰਕੇ ਲਿਖਣਾ ਹੈਗਾ, ਇਹਨਾਂ ਨੂੰ ਸ਼ੋਰਟ ਫੋਰਮ ਵਿੱਚ ਵੀ ਲਿਖ ਸਕਦੇ, ਯਾਨੀ ਕਿ ਇੱਕ ਸੇ ਹੈਗਾ ਤਾਂ ਸੇ ਦੇ ਕਿੰਨੇ ਨੇ, ਸੇ 1, 2, 3, 4, ਤਾਂ ਇਸਦੀ ਆਪਾਂ ਡਿਗਰੀ ਲਾ ਦਾਂਗੇ 4, ਠੀਕ ਹੈ ਜੀ। 6/4 ਦੀ ਡਿਗਰੀ ਲਾ ਦਾਂਗੇ ਤਾਂ ਇਸਦਾ ਆਂਸਰ ਆਊਗਾ ਤੁਹਾਡਾ ਬੀ, ਠੀਕ ਹੈ ਜੀ। ਇਸ ਤਰ੍ਹਾਂ ਇਹਦਾ ਆਂਸਰ ਆਊਗਾ। ਇਸ ਤੋਂ ਬਾਅਦ ਨੈਕਸਟ ਕੁਐਸਚਨ ਹੈਗਾ ਤੁਹਾਡਾ, ਯਾਨੀ ਕਿ 14ਵਾਂ, 3° ਦਾ ਤੁਸੀਂ ਦੱਸਣਾ ਵੀ ਨਾ ਕਿੰਨਾ ਆਊਗਾ, ਤਾਂ ਇਸਦਾ ਆਊਗਾ ਤੁਹਾਡਾ, ਯਾਨੀ ਕਿ 14ਵੇਂ ਦਾ ਆਂਸਰ ਟਿਕ ਕਰ ਲਓ ਬੀ, ਯਾਨੀ ਕਿ 0, ਠੀਕ ਹੈ ਜੀ। 3 ਨੂੰ ਆਪਾਂ ਜੇ 0 ਮਲਟੀਪਲਾਈ ਕਰਾਂਗੇ 0 ਹੀ ਬਣੂਗਾ, ਠੀਕ ਹੈ ਜੀ। ਇਸ ਤੋਂ ਬਾਅਦ ਹੈਗਾ ਤੁਹਾਡਾ 15ਵਾਂ, ਇੱਕ ਵਰਗ ਵਿੱਚ ਸਮਮਿਤ ਰੇਖਾਵਾਂ ਦੀ ਗਿਣਤੀ ਕਿੰਨੀ ਹੋਵੇਗੀ, ਇੱਕ ਵਰਗ ਵਿੱਚ ਤੁਹਾਨੂੰ ਦੱਸੀ ਹੈ ਤੁਹਾਨੂੰ ਸਕੁਅਰ ਦੀਆਂ, ਯਾਨੀ ਕਿ ਸਕੁਅਰ ਹੁੰਦੀ ਹੈਗੀ ਇਸ ਤਰ੍ਹਾਂ, ਯਾਨੀ ਕਿ ਠੀਕ ਹੈ ਜੀ। ਇਸ ਦਾ ਆਊਗਾ ਤੁਹਾਡਾ ਆਂਸਰ 15ਵੇਂ ਦਾ ਟਿਕ ਕਰ ਲਓ, 15ਵੇਂ ਦਾ ਆਊਗਾ ਡੀ, ਯਾਨੀ ਕਿ 4, ਕਿਉਂਕਿ 1, 2, 3, 4, ਤਾਂ ਇਸ ਦਾ ਹੈਗਾ ਤੁਹਾਡਾ ਸਿਮੈਟਰੀ ਸਲਾਈਨ ਮੰਨਦੇ, ਯਾਨੀ ਕਿ ਤੁਹਾਡੇ 4, ਤਾਂ ਇਸ ਦਾ ਹੈਗਾ 4, ਠੀਕ ਹੈ ਜੀ। ਇਸ ਤੋਂ ਬਾਅਦ ਨੈਕਸਟ ਕੁਐਸਚਨ ਹੈਗਾ ਤੁਹਾਡਾ 15ਵਾਂ, ਸੋਰੀ ਇਸ ਤੋਂ ਬਾਅਦ ਹੈਗਾ 16ਵਾਂ, ਇੱਕ ਸਮਭੁਜੀ ਤ੍ਰਿਭੁਜ ਦੀ ਘੁੰਮਣ ਸਮਰੀ ਮਸਮ ਕਿਤਨੇ ਦਾ ਕਿਤਨਾ ਕਿੰਨਾ ਹੋਵੇਗਾ, ਠੀਕ ਹੈ ਜੀ। ਇਸਦਾ ਦੱਸਣਾ ਕਿੰਨਾ ਹੁੰਦਾ ਗਾ, ਠੀਕ ਹੈ ਜੀ, ਕ੍ਰਮ ਦੱਸਣਾ ਇਹਨੇ ਕ੍ਰਮ ਕਿੰਨਾ ਹੁੰਦਾ ਗਾ। ਇਸ ਤੋਂ ਬਾਅਦ 16ਵੇਂ ਦਾ ਤੁਹਾਡਾ ਆਂਸਰ ਲਾ ਲਓ ਤੁਸੀਂ ਸੀ, ਠੀਕ ਹੈ ਜੀ, ਤਾਂ ਇਸਦਾ ਹੈਗਾ ਸੀ, ਠੀਕ ਹੈ ਜੀ। ਇਸ ਤਰ੍ਹਾਂ ਤੁਹਾਨੂੰ ਆਪਾਂ ਕਰਵਾਏ ਨੇਗੇ ਤੁਹਾਡੇ 16 MCQ ਟਾਈਪ ਇੱਕ ਨੰਬਰ 'ਤੇ, ਇਸ ਤੋਂ ਬਾਅਦ ਆਪਾਂ ਕਰਵਾ ਰਹੇ ਹਾਂ ਤੁਹਾਨੂੰ ਖਾਲੀ ਥਾਵਾਂ, ਠੀਕ ਹੈ ਜੀ। ਖਾਲੀ ਥਾਵਾਂ ਤੁਹਾਨੂੰ ਇਸ ਤਰ੍ਹਾਂ ਜਿਹੜੇ ਇੱਧਰ ਸਾਈਡ 'ਤੇ ਦਿੱਤੇ ਗਏ ਨੇਗੇ ਤੁਹਾਨੂੰ ਆਂਸਰ, ਇਹਨਾਂ ਵਿੱਚੋਂ ਆਂਸਰ ਤੁਸੀਂ ਲੱਭ ਕੇ ਲਿਖਣਾ ਹੈਗਾ ਖਾਲੀ ਥਾਵਾਂ, ਜਿਵੇਂ ਕਿ ਦਿੱਤੇ ਗਏ ਨੇ ਆਂਸਰ। ਪਹਿਲੀ ਖਾਲੀ ਥਾਵਾਂ ਦੱਸ ਦਿੰਦੇ ਆਪਾਂ ਤੁਹਾਨੂੰ, ਮਿਹਨਤ ਕਰਕੇ ਦੇਖੋਗੇ ਤੁਸੀਂ ਇਸਦਾ ਆਊਗਾ ਤੁਹਾਡਾ ਪਹਿਲੇ ਦਾ ਆਊਗਾ 0। ਤੁਸੀਂ ਕਹੋਗੇ ਹੋਵੋਗੇ ਨਾ 0 ਕਿਵੇਂ ਆਊਗਾ, ਤੁਹਾਨੂੰ 0 ਦੱਸ ਦਈਏ ਕਿਵੇਂ ਆਊਗਾ, ਜਿਵੇਂ ਕਿ ਮਿਹਨਤ 17+17, ਠੀਕ ਹੈ ਜੀ। ਇੱਥੇ ਮੂਹਰੇ ਮਾਈਨਸ ਲੱਗਿਆ ਹੋਇਆ, ਤਾਂ ਪਲੱਸ ਮਾਈਨਸ ਕੀ ਹੁੰਦਾ ਗਾ, ਮਾਈਨਸ, ਠੀਕ ਹੈ ਜੀ। ਤਾਂ ਪਲੱਸ ਮਾਈਨਸ ਜੋ ਮਾਈਨਸ ਤਾਂ 17 ਕੱਢਿਆ ਆਪਾਂ 0 ਆਊਗਾ, ਠੀਕ ਹੈ ਜੀ, ਇਸਦਾ ਆਊਗਾ ਤੁਹਾਡਾ 0। ਇੱਕ ਵਾਰੀ ਤੁਹਾਨੂੰ ਆਪਾਂ ਦੱਸ ਦਿੰਦੇ ਕੀ ਹੁੰਦਾ ਗਾ ਉਹ ਫੈਕਟਰ, ਤਾਂ ਜਿਵੇਂ ਹੁੰਦਾ ਜੇ ਕਿਸੇ ਟਰਮ ਵਿੱਚ ਯਾਨੀ ਕਿ ਜਿਵੇਂ ਆਹ ਟਰਮ ਆ ਗਈ, ਇਸ ਵਿੱਚ ਦੋਨਾਂ ਵਿੱਚ ਥਾਂ ਮਾਈਨਸ ਮਾਈਨਸ ਆ ਰਿਹਾ, ਮਾਈਨਸ ਮਾਈਨਸ ਹੋ ਗਿਆ ਤਾਂ ਉਰੇ ਹੋਊਗਾ ਪਲੱਸ, ਯਾਨੀ ਕਿ 1+1 ਕਿੰਨੇ ਹੋਣਗੇ 2, ਇਸਦਾ ਆਂਸਰ ਆਜੂਗਾ ਤੁਹਾਡਾ -2, ਠੀਕ ਹੈ ਜੀ। ਇਸ ਤਰ੍ਹਾਂ ਜੇ ਕਿਤੇ ਆ ਗਿਆ ਮਾਈਨਸ ਉਰੇ ਆ ਗਿਆ ਅਤੇ ਪਲੱਸ ਉਰੇ ਆ ਗਿਆ, ਤਾਂ ਇਸਦਾ ਆਊਗਾ ਮਾਈਨਸ,
ਬਾਹਰ ਆ ਗਿਆ ਅਤੇ ਅੰਦਰ ਮਾਈਨਸ ਆ ਗਿਆ ਤਾਂ ਵੀ ਮਾਈਨਸ ਹੋਊਗਾ ਤੁਹਾਡਾ। ਜੇ ਦੋਨੇ ਥਾਵੇਂ ਪਲੱਸ ਪਲੱਸ ਨੇ ਜਾਣੀ ਕਿ ਤੁਹਾਨੂੰ ਇੱਧਰ ਸਿੰਪਲ ਲਿਖਿਆ ਹੋਊਗਾ ਤਾਂ ਇਸਦਾ ਹੋਊਗਾ ਤੁਹਾਡਾ ਪਲੱਸ, ਠੀਕ ਹੈ ਜੀ। ਇਸ ਤਰ੍ਹਾਂ ਇਹਨਾਂ ਦੱਸਿਆ ਸੀਗਾ ਤਾਂ ਇਸਦਾ ਹੋਊਗਾ ਤੁਹਾਡਾ ਪਹਿਲੇ ਦਾ ਜੀਰੋ। ਇਸ ਤੋਂ ਬਾਅਦ ਨੈਕਸਟ ਦਾ ਹੈਗਾ ਤੁਹਾਡਾ ਜੇ ਮਲਟੀਪਲੀ ਕਰਕੇ ਦੇਖੋਗੇ ਦੂਜੇ ਨੂੰ, ਦੂਜੇ ਦਾ ਮਨ ਜੂ ਤੁਹਾਡਾ 13, ਠੀਕ ਹੈ ਜੀ। ਦੂਜੇ ਮਨ ਜੂ ਤੁਹਾਡਾ 13 ਆਂਸਰ ਇਸਦਾ ਹੈਗਾ 13, ਠੀਕ ਹੈ ਜੀ। ਯਾਨੀ ਕਿ ਇਸਦਾ ਤੁਹਾਡਾ 13 ਆਂਸਰ ਲਾ ਲਓ। ਇਸ ਤੋਂ ਬਾਅਦ ਤੀਜਾ ਹੈਗਾ, ਜੇਕਰ ਦੋ ਕੋਨ ਸੰਪੂਰਨ ਹੋਣ ਤਾਂ ਉਹਨਾਂ ਦੇ ਮਾਪਾਂ ਦਾ ਜੋੜ ਡੈਸ ਹੁੰਦਾ ਹੈ। ਕਿੰਨੇ ਮਾਪਾਂ ਜੋੜ ਕਿੰਨਾ ਹੋਊਗਾ ਜੇ ਦੋ ਸੰਪੂਰਨ ਨੇਗੇ ਤਾਂ ਉਹਨਾਂ ਦਾ ਹੋ ਜਾਊਗਾ 80, ਯਾਨੀ ਕਿ 90 90 180, ਠੀਕ ਹੈ ਜੀ। ਇਸ ਤੋਂ ਬਾਅਦ ਨੈਕਸਟ ਕੁਐਸਚਨ ਹੈਗਾ ਚੌਥਾ, ਤ੍ਰਿਭੁਜ ਦੇ ਤਿੰਨੋਂ ਅੰਦਰੂਨੀ ਕੋਨਾਂ ਦਾ ਜੋੜ ਕਿੰਨਾ ਹੁੰਦਾ ਹੈ। ਅੰਦਰੂਨੀ ਜੋੜਾਂ ਦਾ ਦੱਸਣਾ ਤੁਸੀਂ ਕਿੰਨਾ ਹੁੰਦਾ ਗਾ ਤਾਂ ਇਸਦਾ ਹੋਊਗਾ ਤੁਹਾਡੇ ਤ੍ਰਿਭੁਜ ਦੇ ਦੱਸਣਾ ਗਾ ਇਸਦਾ ਹੋਊਗਾ ਤੁਹਾਡਾ ਯਾਨੀ ਕਿ 180, ਠੀਕ ਹੈ ਜੀ। 180 ਤ੍ਰਿਭੁਜ ਉਹ ਹੁੰਦਾ ਤੁਹਾਨੂੰ ਦੱਸਦੇ ਜਿਵੇਂ ਕਿ ਟ੍ਰੈਂਗਲ ਹੈਗਾ, ਜਿਵੇਂ ਕਿ ਦਿੱਤਾ ਹੋਇਆ ਟ੍ਰੈਂਗਲ, ਇਹਨਾਂ ਦੇ ਸਾਰੇ ਜਿਹੜੇ ਐਂਗਲ ਹੁੰਦੇ ਨੇ ਉਹ ਹੁੰਦੇ ਨੇ ਤੁਹਾਡੇ 60 60 ਦੇ, ਠੀਕ ਹੈ ਜੀ। 60 60 ਡਿਗਰੀ ਦੇ ਐਂਗਲ ਬਣੇ ਹੁੰਦੇ ਨੇ ਤਿੰਨੇ, ਯਾਨੀ ਕਿ ਆਪਾਂ 60 60 ਨੂੰ ਤਿੰਨਾਂ ਨੂੰ ਸਾਰਿਆਂ ਨੂੰ ਪਲੱਸ ਕਰਾਂਗੇ ਤਾਂ ਇਸਦਾ ਬਣੂਗਾ 180, ਤਾਂ ਕਰਕੇ ਇਸਦਾ ਆਂਸਰ ਆ ਗਿਆ ਚੌਥੇ ਦਾ 180, ਠੀਕ ਹੈ ਜੀ। ਨੋਟ ਕਰ ਲਓ ਨਾਲ ਦੀ ਨਾਲ, ਤੁਸੀਂ ਨੋਟ ਕਰੀ ਜਾਣਾ ਗਾ ਤਾਂ ਇੱਕ ਵਾਰੀ ਆਪਣੀ ਕਾਪੀ ਨੂੰ ਨੋਟ ਕਰੀਏ ਉਹ ਸਾਰੇ ਕੁਐਸਚਨ ਦੇ ਆਂਸਰ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਨੈਕਸਟ ਕਾ ਦੇਖ ਲੈਣੇ ਹੈਗੇ। ਨੈਕਸਟ ਕੀ ਹੈਗਾ ਤੁਹਾਡਾ, ਨੈਕਸਟ ਕੁਐਸਚਨ ਹੈਗਾ 5ਵਾਂ, ਜੇਕਰ ਰੇਖੀ ਜੋੜ ਦਾ ਇੱਕ ਕੋਣ 42 ਡਿਗਰੀ ਹੈ ਤਾਂ ਦੂਜਾ ਕੋਣ ਡੈਸ ਹੋਵੇਗਾ। ਦੱਸਣਾ ਤੁਸੀਂ ਨੇ ਲੀਨੀਅਰ ਪੇਅਰ ਐਂਗਲ ਹੈ, ਜੇ 42 ਹੈ ਦੈਨ ਅਦਰ ਐਂਗਲ ਕਿੰਨਾ ਹੋਊਗਾ, ਠੀਕ ਹੈ ਜੀ। ਅਦਰ ਐਂਗਲ ਦੱਸਣਾ ਕਿੰਨਾ ਹੋਊਗਾ ਤੁਹਾਡਾ, 5ਵੇਂ ਦਾ ਹੋਊਗਾ ਤੁਹਾਡਾ ਯਾਨੀ ਕਿ 138, ਯਾਨੀ ਕਿ ਇਸਦਾ ਉਹ ਹੋ ਜੂਗਾ, ਠੀਕ ਹੈ, ਯਾਨੀ ਕਿ ਇਸਦਾ ਡਬਲ ਹੋ ਜੂਗਾ, ਠੀਕ ਹੈ ਜੀ। ਇਸਦਾ ਮਨ ਜੀ ਤੁਹਾਡਾ 138, ਯਾਨੀ ਕਿ ਆ ਗਿਆ, ਠੀਕ ਹੈ ਜੀ। ਇਸਦਾ ਹੈਗਾ ਤੁਹਾਡਾ 138। ਤਾਂ ਇਸ ਤੋਂ ਬਾਅਦ ਹੈਗਾ ਨੈਕਸਟ ਕੁਐਸਚਨ ਹੈਗਾ ਤੁਹਾਡਾ, ਇਹ ਡਬਲ ਨਹੀਂ ਹੁੰਦਾ ਤਾਂ ਇਹ ਜਿਹੜਾ ਲੀਨੀਅਰ ਪੇਅਰ ਐਂਗਲ ਆ ਤਾਂ ਕਰਕੇ 138 ਬਣ ਰਿਹਾ, ਠੀਕ ਹੈ ਜੀ। ਇਸ ਤੋਂ ਬਾਅਦ ਨੈਕਸਟ ਕੁਐਸਚਨ ਹੈਗਾ ਸੀਮਾ, ਸੀਮਾ ਹੈਗਾ ਮਾਈਨਸ 9/6 ਦਾ ਦੱਸਣਾ ਤੁਸੀਂ ਨੇ ਕੱਢਣਾ ਹੈਗਾ ਵੈਲਿਊ, ਤਾਂ ਮਾਈਨਸ 9/6 ਜੋ ਆਪਾਂ ਕੱਟ ਕੱਢਾ ਕੇ ਕਰਾਂਗੇ, ਯਾਨੀ ਕਿ ਉਰੇ ਮਾਈਨਸ ਅਤੇ ਨੀਚੇ ਸੀ ਹੈਗਾ ਨੀਚੇ, ਤਾਂ ਇਹ 3 ਟੇਬਲ ਦੇ ਕੱਟੇ ਜਾ ਰਹੇ ਨੇ, ਯਾਨੀ ਕਿ 3 ਦੇ ਟੇਬਲ 'ਤੇ ਸੀ ਆ ਰਿਹਾ 2 'ਤੇ, ਤਾਂ ਈ ਆ ਰਿਹਾ ਤੁਹਾਡਾ 3 'ਤੇ, ਯਾਨੀ ਕਿ ਮਾਈਨਸ 3/2 ਇਸਦਾ ਆਂਸਰ ਹੈਗਾ। ਤਾਂ ਯਾਨੀ ਕਿ ਇੱਧਰੋਂ ਜੋ ਦੇਖ ਲੈਣਾ ਤੁਸੀਂ ਨੇ, ਯਾਨੀ ਕਿ ਦੂਜੀ ਆ ਗਈ, ਠੀਕ ਹੈ ਜੀ, ਮਾਈਨਸ 3/2। ਇਸ ਤੋਂ ਬਾਅਦ ਹੈਗਾ ਤੁਹਾਡਾ ਸੱਤਵਾਂ, ਸੱਤਵਾਂ ਕੀ ਕਰ ਰਿਹਾ, ਚੱਕਰ ਦਾ ਘੇੜਾ ਇਕਲ ਟੂ 2π ਮਲਟੀਪਲਾਈ ਡੈਸ ਹੈ ਹੋਵੇਗਾ, ਤਾਂ ਇਸਦਾ ਦੱਸਣਾ ਵੀ ਨਾ ਕਿੰਨਾ ਗਾ, ਇਸਦਾ ਤੁਸੀਂ ਦੱਸਣਾ ਵੀ ਨਾ ਕੀ ਆਊਗਾ, ਤਾਂ ਇਸਦਾ ਉਹ ਤੁਹਾਡਾ 7ਵੇਂ ਦਾ ਆਂਸਰ ਟੇਕ ਕਰ ਲਓ। 7ਵੇਂ ਦਾ ਉਹ ਤੁਹਾਡਾ 2πr, ਠੀਕ ਹੈ ਜੀ, 2πr ਹੁੰਦਾ ਗਾ, ਠੀਕ ਹੈ ਜੀ, ਯਾਨੀ ਕਿ 2πr 7ਵੇਂ ਦਾ ਆਂਸਰ ਆ ਤੁਹਾਡਾ। ਤਾਂ ਇਸ ਤੋਂ ਬਾਅਦ ਹੈਗਾ ਨੈਕਸਟ ਕੁਐਸਚਨ ਹੈਗਾ ਤੁਹਾਡਾ, ਯਾਨੀ ਕਿ 8ਵੇਂ ਦਾ ਹੋਊਗਾ ਤੁਹਾਡਾ ਯਾਨੀ ਕਿ ਜੈੱਡ ਦੀ ਸਕੇਅਰ, ਠੀਕ ਹੈ, ਜੈੱਡ ਦੀ ਸਕੇਅਰ ਇਸਦਾ ਆਂਸਰ ਲਾ ਲਓ, ਠੀਕ ਹੈ ਜੀ, ਜੈੱਡ ਦੀ ਸਕੇਅਰ ਇਸਦਾ ਆਂਸਰ ਲਾ ਲਓ, ਠੀਕ ਹੈ ਜੀ। ਇਸ ਤੋਂ ਬਾਅਦ ਨੈਕਸਟ ਕੁਐਸਚਨ ਹੈਗਾ ਤੁਹਾਡਾ ਤੀਜਾ, ਤੀਜੇ 'ਤੇ ਆ ਰਹੇ ਨੇ ਤੁਹਾਨੂੰ ਟਰੂ ਫਾਲਸ, ਤੁਹਾਨੂੰ ਆਪਣਾ 8 ਨੰਬਰ ਦੇ ਜਿਹੜੇ ਆ ਕਰਵਾ ਦਿੱਤੇ ਨੇਗੇ ਤੁਹਾਡੇ ਟਰੂ ਸੋਰੀ ਤੁਹਾਡੇ ਜਿਹੜੇ ਖਾਲੀ ਥੰਮ ਕਰਵਾ ਦਿੱਤੀਆਂ ਨੇਗੀਆਂ। ਇਸ ਤੋਂ ਬਾਅਦ ਨਾ ਕਰਵਾਈ ਤੁਹਾਨੂੰ 16 MCQ, ਤਾਂ ਇਸ ਤੋਂ ਬਾਅਦ ਕਰਵਾ ਰਹੇ ਹਾਂ ਤੁਹਾਨੂੰ ਤੀਜੇ ਨੰਬਰ ਦੇ ਟਰੂ ਫਾਲਸ। ਟਰੂ ਫਾਲਸ ਵੀ ਤੁਹਾਨੂੰ ਫੁੱਲ ਸੋਲਵਰ ਦੱਸਾਂਗੇ, ਤਾਂ ਜਿਵੇਂ ਕਿ ਪਹਿਲਾ ਟਰੂ ਫਾਲਸ ਆ 0.025 ਦਾ ਪ੍ਰਤੀਸੰਦ ਰੂਪ 25% ਹੋਵੇਗਾ, ਤਾਂ ਇਹ ਦੱਸਣਾ ਵੀ ਨਾ ਸਹੀ ਹੈ ਜਾਂ ਗਲਤ ਹੈਗਾ, ਤਾਂ ਇਹ ਤੁਹਾਡਾ ਜਿਹੜਾ ਆਂਸਰ ਹੈਗਾ ਗਲਤ, ਠੀਕ ਹੈ, ਯਾਨੀ ਕਿ ਫਾਲਸ ਟਿਕ ਕਰ ਲਓ। ਇਸ ਤੋਂ ਬਾਅਦ ਨੈਕਸਟ ਕੁਐਸਚਨ ਹੈਗਾ 4/9 ਅਨੁਚਿਤ ਭਿੰਨ ਹੈ, ਅਨੁਚਿਤ ਭਿੰਨ ਹੈ ਇਹ ਹੈਗਾ ਤੁਹਾਡਾ ਗਲਤ, ਯਾਨੀ ਕਿ ਇਸ ਦਾ ਗਲਤ ਕਰ ਲਓ ਕਿਉਂਕਿ ਅਨੁਚਿਤ ਭਿੰਨ ਨਹੀਂ ਹੈਗੀ ਇਹ। ਤਾਂ ਇਸ ਤੋਂ ਬਾਅਦ ਹੈਗਾ ਤੁਹਾਡਾ ਥਰਡ, ਦੋ ਸਮਕੋਣ ਤ੍ਰਿਭੁਜਾਂ ਹਮੇਸ਼ਾ ਸਰਵੰਗਮ ਹੁੰਦੀਆਂ ਹਨ, ਟੂ ਰਾਈਟ ਐਂਗਲਸ, ਠੀਕ ਹੈ ਜੀ, ਇਸਦਾ ਦੱਸਣਾ ਵੀ ਨਾ ਹੁੰਦੀਆਂ ਨੇਗੀਆਂ ਸੰਪੂਰਨ, ਤਾਂ ਇਸਦਾ ਹੋਊਗਾ ਤੁਹਾਡਾ ਯਾਨੀ ਕਿ ਤੀਜੇ ਦਾ ਆਂਸਰ ਆਊਗਾ, ਤੀਜੇ ਦਾ ਲਾ ਲਓ ਟਿੱਕ ਕਰ ਲਓ, ਯਾਨੀ ਕਿ ਗਲਤ, ਇਸਦਾ ਵੀ ਤੀਜੇ ਦਾ ਵੀ ਗਲਤ ਹੈਗਾ। ਇਸ ਤੋਂ ਬਾਅਦ ਹੈਗਾ ਤੁਹਾਡਾ ਚੌਥਾ, ਚੌਥਾ ਕੀ ਹੈ, ਇੱਕ ਤ੍ਰਿਭੁਜ ਵਿੱਚ ਦੋ ਅਤੇ ਇੱਕ ਕੋਣ ਹੋ ਸਕਦੇ ਹਨ, ਅ ਟ੍ਰਾਇੰਗਲ ਕੈਨ ਹੈਵ ਟੂ ਓਬਟਿਊਜ਼ ਐਂਗਲਸ, ਇਸਦਾ ਉਹ ਤੁਹਾਡਾ ਚੌਥੇ ਦਾ ਆਂਸਰ ਲਾ ਲਓ, ਟਿੱਕ ਕਰ ਲਓ, ਇਸਦਾ ਹੋਊਗਾ ਗਲਤ, ਯਾਨੀ ਕਿ ਹੋ ਨਹੀਂ ਸਕਦੀਆਂ। ਤਾਂ ਇਸ ਤੋਂ ਬਾਅਦ ਹੈਗਾ ਨੈਕਸਟ ਕੁਐਸਚਨ ਆ ਰਹੇ ਨੇ, ਤੁਹਾਨੂੰ 4 ਆਉਣਗੇ ਹੋਰ MCQ, ਸੋਰੀ ਟ੍ਰੂ ਫਾਲਸ, ਯਾਨੀ ਕਿ 8 ਨੂੰ ਟ੍ਰੂ ਫਾਲਸ ਨੇਗੇ। ਇਸ ਤੋਂ ਬਾਅਦ ਹੈਗਾ ਤੁਹਾਡਾ 5ਵਾਂ, ਕੌਣ ਕੌਣ ਤ੍ਰਿਭੁਜਾਂ ਦੀ ਸਰਵੰਗਮ ਦਾ ਇੱਕ ਮਾਪਦੰਡ ਹੈ, ਤਾਂ ਇਸਦਾ ਦੱਸਣਾ ਤੁਸੀਂ ਨੇ ਮਾਪਦੰਡ ਹੈਗਾ, ਇਹ ਹੈਗਾ ਤੁਹਾਡਾ ਯਾਨੀ ਕਿ ਇਹ ਵੀ ਗਲਤ ਹੈਗਾ, ਠੀਕ ਹੈ ਜੀ, ਫਾਲਸ ਟਿਕ ਕਰ ਲਓ, ਤਾਂ ਫਾਲਸ ਹੈ ਵੀ, ਠੀਕ ਹੈ ਜੀ। ਇਸ ਤੋਂ ਬਾਅਦ ਆ ਰਿਹਾ ਤੁਹਾਡਾ ਨੈਕਸਟ ਕੁਐਸਚਨ ਹੈਗਾ, ਯਾਨੀ ਕਿ ਸੀਮਾ, ਰੇਸ਼ਨ ਨੰਬਰ 3/5 ਇਜ਼ ਗ੍ਰੇਟਰ ਦੈਨ ਰੇਸ਼ਨ ਨੰਬਰ 2/5, ਪਰਿਮੇਗ ਸੰਖਿਆ 3/5 ਪਰਿਮੇਗ ਸੰਖਿਆ 2/5 ਤੋਂ ਵੱਡੀ ਹੈ, ਇਹ ਦੱਸਣੀ ਵੀ ਨਾ ਵੱਡੀ ਹੈ ਜਾਂ ਛੋਟੀ ਆ, ਤਾਂ ਇਸਦਾ ਉਹ ਤੁਹਾਡਾ ਯਾਨੀ ਕਿ ਇਹ ਤੁਹਾਨੂੰ ਪਤੀ ਹੈ ਵੀ ਨਾ ਵੱਡੀ ਹੈ ਜਾਂ ਛੋਟੀ ਆ, ਇਹ ਹੈਗਾ ਤੁਹਾਡੀ ਵੱਡੀ, ਯਾਨੀ ਕਿ ਇਹ ਸੋਰੀ ਇਹਨਾਂ ਨੇ ਕੀ ਦੇਖਿਆ ਸੀਗਾ ਵੀ ਨਾ ਇਹ ਵੱਡੀ ਹੈ, ਹਾਂਜੀ ਵੱਡੀ ਆ, ਤਾਂ ਇਸਦਾ ਉਹ ਤੁਹਾਡਾ ਟਰੂ, ਯਾਨੀ ਕਿ ਇਸਦਾ ਉਹ ਤੁਹਾਡਾ ਸਹੀ, ਠੀਕ ਹੈ ਜੀ, ਇਸਦਾ ਸਹੀ ਟਿਕ ਕਰ ਲਓ। ਇਸ ਤੋਂ ਬਾਅਦ ਨੈਕਸਟ ਕੁਐਸਚਨ ਹੈਗਾ ਤੁਹਾਡਾ 7ਵਾਂ, ਟੂ ਕਵਰ ਫਲੋਰ ਵਿਦ ਟਾਇਲਸ ਵੀ ਵਿਲ ਫਾਇੰਡ ਦਾ ਏਰੀਆ ਆਫ ਦਾ ਫਲੋਰ, ਠੀਕ ਹੈ ਜੀ, ਏਰੀਆ ਦਾ ਫਲੋਰ ਲੱਭ ਲਵਾਂਗੇ ਆਪਾਂ, ਕਿਸੇ ਫਰਸ਼ 'ਤੇ ਟਾਈਲਾਂ ਲਗਾਉਣ ਲਈ ਅਸੀਂ ਸਿਰਫ ਫਰਸ਼ ਦਾ ਖੇਤਰਫਲ ਲੱਭਾਂਗੇ, ਤਾਂ ਦੱਸਣਾ ਵੀ ਖੇਤਰਫਲ ਲੱਭਣਾ ਪਊਗਾ ਆਪਾਂ ਨੂੰ, ਹਾਂਜੀ ਇਹ ਵੀ ਤੁਹਾਡਾ ਟਰੂ ਆ, ਯਾਨੀ ਕਿ ਇਸਦਾ ਸਹੀ ਆਂਸਰ ਆ। ਤਾਂ ਇਸ ਤੋਂ ਬਾਅਦ ਨੈਕਸਟ ਕੁਐਸਚਨ ਹੈਗਾ ਤੁਹਾਡਾ 8ਵਾਂ,
ਅੱਠਵਾਂ ਜੀ ਆਪਾਂ ਸੋਲਵ ਕਰਕੇ ਦੇਖਾਂਗੇ ਤਾਂ ਤੁਹਾਡਾ ਇਹ ਆਊਗਾ ਤੁਹਾਡਾ ਗਲਤ ਹੈਗਾ, ਯਾਨੀ ਕਿ ਸਮਾਨ ਪਦ ਹਨ, ਸਮਾਨ ਪਦ ਹੈਗੇ ਨਹੀਂ ਇਹ, ਠੀਕ ਹੈ ਜੀ। ਯਾਨੀ ਕਿ ਇੱਧਰ ਵਾਈ ਆ ਗਿਆ ਤਾਂ ਇੱਧਰ ਐਕਸ ਹੈਗਾ ਤਾਂ ਸਮਾਨ ਨਹੀਂ ਹੈਗੇ, ਇਹ ਹੈਗਾ ਤੁਹਾਡਾ ਫਿਰ ਗਲਤ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਨੈਕਸਟ ਵੱਲ ਵੱਧਦੇ ਹਾਂ, ਤੁਹਾਨੂੰ ਆਪਾਂ ਅੱਠ ਜਿਹੜੇ ਇਹ ਕਰਵਾ ਦਿੱਤੇ ਨੇਗੇ ਅਤੇ ਅੱਠ ਤੁਹਾਨੂੰ ਖਾਲੀ ਥਾਵਾਂ ਕਰਵਾਈਆਂ ਸੀ, ਅਤੇ ਸਾਨੂੰ 16 ਜਿਹੜੇ ਕਰਵਾਏ ਸੀ ਐਮ ਸੀ ਕਿਊ ਕਰਵਾਏ ਸੀਗੇ ਫੁੱਲ ਸੋਲਵਡ। ਇਸ ਤੋਂ ਬਾਅਦ ਵੱਧਦੇ ਹਾਂ ਆਪਾਂ ਭਾਗ ਉੜੇ ਆੜੇ ਵੱਲ, ਤਾਂ ਭਾਗ ਆੜੇ ਵਿੱਚ ਜਿਵੇਂ ਕਿ ਪਹਿਲਾਂ ਤਾਂ ਹੇਠ ਲਿਖੇ ਅੰਕੜਿਆਂ ਦਾ ਬਹੁਲਕ ਪਤਾ ਕਰੋ, ਬਟ ਫਾਇੰਡ ਦਾ ਮੋਡ ਆਫ ਦਾ ਫੋਲਿੰਗ ਡਾਟਾ। ਮੋਡ ਫਾਇੰਡ ਕਰਨਾ, ਮੋਡ ਕੀ ਹੁੰਦਾ ਹੈਗਾ ਤੁਹਾਨੂੰ ਪਤਾ ਹੀ ਆ, ਜਿਹੜੀਆਂ ਟਰਮਾਂ ਜ਼ਿਆਦਾ ਰਿਪੀਟ ਹੋ ਰਹੀਆਂ ਨੇ ਉਹਨਾਂ ਨੂੰ ਆਪਾਂ ਮੋਡ ਕਹਿ ਦਿੰਦੇ ਹਾਂ। ਜਿਵੇਂ ਕਿ ਇਸ ਵਿੱਚ ਰਿਪੀਟ ਹੋ ਰਿਹਾ 14 ਸੀ, ਜ਼ਿਆਦਾ ਰਿਪੀਟ ਹੋ ਰਿਹਾ ਵੀ ਨਾ, 14 ਦੀ ਜਿਹੜੀ ਇੱਥੇ ਰੇਸ਼ੂ ਹੈਗੀ ਜ਼ਿਆਦਾ ਹੈਗੀ, ਯਾਨੀ ਕਿ 14 ਇੱਥੇ ਪਿਆ, 2-3 ਵਾਰੀ 14 ਆ ਗਿਆ, ਬਾਕੀ ਤਾਂ ਜਿਹੜਾ 13 ਹੈਗਾ 13 ਦੋ ਵਾਰੀ ਆ ਪਿਆ, ਤਾਂ ਕਰਕੇ ਇਸਦਾ ਮੋਡ ਆਜੂ, ਜਿਹੜਾ ਮੋਡ ਆਊਗਾ ਇਸਦਾ 14, ਠੀਕ ਹੈ ਜੀ, 14 ਇਸਦਾ ਮੋਡ ਨੋਟ ਕਰ ਲਓ। ਇਸ ਤੋਂ ਬਾਅਦ ਨੈਕਸਟ ਕੁਐਸਚਨ ਹੈਗਾ ਤੁਹਾਡਾ 5ਵਾਂ, ਦਿੱਤੇ ਗਏ ਚਿੱਤਰ ਵਿੱਚ ਐਕਸ ਦਾ ਮੁੱਲ ਪਤਾ ਕਰੋ। ਐਕਸ ਦਾ ਮੁੱਲ ਪਤਾ ਕਰਨਾ ਹੈਗਾ, ਠੀਕ ਹੈ ਜੀ, ਟ੍ਰੈਂਗਲ ਤੋਂ ਪਤਾ ਕਰਨਾ ਆਪਣੇ, ਯਾਨੀ ਕਿ ਆਪਣਾ ਐਕਸ ਦਾ ਮੁੱਲ ਪਤਾ ਕਰਨਾ ਵੀ ਨਾ, ਐਕਸ ਦਾ ਦੋ ਤੁਹਾਨੂੰ ਐਕਸ ਦਿੱਤੀਆਂ ਗਈਆਂ ਨੇਗੀਆਂ, ਠੀਕ ਹੈ ਜੀ, ਇੱਕ ਤੁਹਾਨੂੰ ਆ ਦਿੱਤਾ ਗਿਆ 70, ਤਾਂ ਇਸਦਾ ਜਿਹੜਾ ਫਾਰਮਾ ਲੱਗੂਗਾ ਉਹ ਤੁਹਾਨੂੰ ਦੱਸਦੀ ਹੈ, ਯਾਨੀ ਕਿ ਇੱਥੇ ਹੋਣਗਾ ਤੁਹਾਡਾ ਐਕਸ ਪਲੱਸ ਸਾਰੇ ਦਾ ਜੋੜ ਅਤੇ ਇਕਲ ਟੂ 180 ਹੁੰਦਾ, ਠੀਕ ਹੈ ਜੀ। 180 ਹੁੰਦਾ ਟ੍ਰੈਂਗਲ ਦੇ ਸਾਰੇ ਐਂਕਲਾਂ ਦਾ ਜੋੜ, 180 ਹੁੰਦਾ। ਇਸ ਤੋਂ ਬਾਅਦ ਜਿਵੇਂ ਕਿ ਐਕਸ ਐਕਸ ਹੋ ਜਾਣਗੇ ਤੁਹਾਡੇ 2x, ਠੀਕ ਹੈ ਜੀ, 2x ਪਲੱਸ 70 ਇਕਲ ਟੂ 180, ਠੀਕ ਹੈ ਜੀ, ਯਾਨੀ ਕਿ 180। ਤਾਂ ਆਪਾਂ ਇੱਕ ਵਾਰੀ ਆਪਾਂ ਤੁਹਾਨੂੰ ਦੁਬਾਰਾ ਤੋਂ ਲਿਖ ਕੇ ਦਿਖਾ ਦਿੰਦੇ ਹਾਂਗੇ, ਉਰੇ 2x ਪਲੱਸ 70 ਇਕਲ ਟੂ 180, ਠੀਕ ਹੈ ਜੀ। ਤਾਂ ਇਸ ਤੋਂ ਬਾਅਦ ਜਿਵੇਂ ਕਿ 2x ਉਰੇ ਪਿਆ ਰਹੂਗਾ, ਤਾਂ ਜਿਹੜਾ ਤੁਹਾਡਾ 180 ਹੈਗਾ ਉਹ 70 ਦੇ ਪੜਾਂ ਚਲਾ ਜਾਊਗਾ, ਜਾਂ ਇਸ ਤੋਂ ਆਪਾਂ ਬਾਅਦ 'ਚੋਂ ਮਿਲੂਗਾ ਆਪਾਂ ਨੂੰ 110 ਆ ਜੂਗਾ ਉਰੇ, ਠੀਕ ਹੈ ਜੀ। 2x ਉਰੇ ਰਹਿ ਗਿਆ, ਤਾਂ ਇਸ ਦਾ ਜਿਹੜਾ ਐਕਸ ਹੈਗਾ ਉਰੇ ਰਹਿ ਜੂਗਾ, ਤਾਂ 110 ਦੇ ਨੀਚੇ ਤੁਹਾਡਾ ਜਿਹੜਾ 2 ਵੱਗ ਜੂਗਾ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਇਸਦਾ ਆਂਸਰ ਆਊਗਾ, ਤਾਂ ਇਸਦਾ ਆਊਗਾ ਤੁਹਾਡਾ ਆਂਸਰ 55, ਠੀਕ ਹੈ ਜੀ, ਯਾਨੀ ਕਿ ਐਕਸ ਦੀ ਵੈਲਿਊ ਆ ਗਈ ਤੁਹਾਡੀ 55, ਠੀਕ ਹੈ ਜੀ। ਐਕਸ ਦੀ ਵੈਲਿਊ ਤੁਸੀਂ ਪਤਾ ਕਰਨੀ ਸੀਗੀ, ਯਾਨੀ ਕਿ ਇਸ ਦੀ ਆ ਗਈ ਤੁਹਾਡੀ 55°, ਠੀਕ ਹੈ ਜੀ, 50° ਆ ਗਿਆ ਤੁਹਾਡਾ ਐਂਗਲ। ਤਾਂ ਇਸ ਤੋਂ ਬਾਅਦ ਨੈਕਸਟ ਕੁਐਸਚਨ ਹੈਗਾ ਤੁਹਾਡਾ ਸੀਮਾ, ਗੁਣਫਲ ਪਤਾ ਕਰੋ, ਠੀਕ ਹੈ ਜੀ। ਗੁਣਫਲ ਦਾ ਪਤਾ ਕਰਨਾ ਹੈਗਾ ਇਸਦਾ ਕਿੰਨਾ ਆਊਗਾ, ਤਾਂ ਕਿ ਆ ਦਿੱਤਾ ਗਿਆ ਤੁਹਾਨੂੰ ਇਸਦਾ ਮਲਟੀਪਲੇ ਕਰ ਕਰਕੇ ਜਿੰਨਾ ਆਂਸਰ ਆਊਗਾ ਤੁਸੀਂ ਦੇਖ ਲੈਣਾ ਹੈਗਾ। ਤਾਂ ਇਸ ਤੋਂ ਬਾਅਦ ਆਪਾਂ ਨੈਕਸਟ ਕੁਐਸਚਨ ਵੱਲ ਵੱਧ ਦਿਆਂਗੇ, ਤਾਂ ਨੈਕਸਟ ਕੁਐਸਚਨ ਵੱਲ ਜਿਵੇਂ ਕਿ ਵੱਧ ਰਹੇ ਹਾਂਗੇ ਆਪਾਂ 7ਵਾਂ ਹੈਗਾ, ਇੱਕ ਵੇਲਣ ਦੇ ਕਿੰਨੇ ਫਲਕ ਹੁੰਦੇ ਹਨ, ਵੇਲਣ ਦੇ ਫਲਕ ਦੱਸਣੇ ਨੇ, ਵੇਲਣ ਕਿੰਨੇ ਹੁੰਦੇ ਨੇ, ਫੇਸਿਸ ਦੱਸਣੇ ਨੇ ਸਿਲੰਡਰ ਦੇ, ਸਿਲੰਡਰ ਆਪਣਾ ਇਸ ਤਰ੍ਹਾਂ ਹੁੰਦਾ ਗਾ, ਯਾਨੀ ਕਿ ਉਰੇ ਸਿਲੰਡਰ ਹੁੰਦਾ, ਤਾਂ ਫੇਸਿਸ ਕਿੰਨੇ ਨੇ, ਇੱਕ ਦਾ ਫੇਸਿਸ ਇੱਧਰਲਾ ਆ ਗਿਆ ਤੁਹਾਡਾ, ਇਸ ਇੱਕ ਤੁਹਾਡਾ ਇੱਧਰਲਾ ਆ ਗਿਆ, ਅਤੇ ਇੱਕ ਆ ਗਿਆ, ਤਾਂ 3 ਹੁੰਦੇ ਨੇ ਫੇਸਿਸ ਇਸਦਾ, ਉਹ ਤੁਹਾਡਾ ਯਾਨੀ ਕਿ 7ਵੀਂ ਦਾ ਲਾ ਲਓ 3, ਠੀਕ ਹੈ ਜੀ, 3 ਆਊਗਾ ਇਸਦਾ ਆਂਸਰ। ਇਸ ਤੋਂ ਬਾਅਦ ਜਿਹੜਾ 7ਵੇਂ ਦਾ ਦੂਜਾ ਪਾਰਟ ਦਿੱਤਾ ਗਿਆ ਹੈਗਾ, ਇੱਕ ਵਰਗਾਰਗ ਪਿਰਾਮਿਡ ਵਿੱਚ ਕਿੰਨੇ ਕਿਨਾਰੇ ਹੁੰਦੇ ਹਨ, ਪਿਰਾਮਿਡ ਵਿੱਚ ਦੱਸਣਾ ਕਿੰਨੇ ਕਿਨਾਰੇ ਹੁੰਦੇ ਨੇ, ਪਿਰਾਮਿਡ 'ਚ ਹੁੰਦੇ ਨੇਗੇ 8, ਠੀਕ ਹੈ ਜੀ, 8 ਇਸਦਾ ਆਂਸਰ ਲਾਉਣਾ ਹੈਗਾ, ਪਿਰਾਮਿਡ ਵਿੱਚ 8 ਹੁੰਦੇ ਨੇ ਇਹ ਦੱਸਣਾ ਇਹਨਾਂ ਦਾ ਸਿਰਫ, ਠੀਕ ਹੈ ਜੀ, ਕੋਈ ਸੋਲਵ ਕਰਨ ਦੀ ਤੁਹਾਨੂੰ ਲੋੜ ਨਹੀਂ। ਇਸ ਤੋਂ ਬਾਅਦ 8ਵਾਂ ਹੈਗਾ, ਜੇਕਰ ਏ ਇਕਲ ਟੂ 1 ਹੋਵੇ ਤਾਂ ਬੀ ਇਕਲ ਟੂ -2 ਹੋਵੇ, ਤਾਂ ਏ ਸਕੇਅਰ -ਬੀ ਸਕੇਅਰ ਦਾ ਮੁੱਲ ਪਤਾ ਕਰਨਾ, ਯਾਨੀ ਕਿ ਏ ਆ ਗਈ ਤੁਹਾਡੀ 1 ਦਾ ਸਕੇਅਰ ਆਊਗਾ, ਠੀਕ ਹੈ ਜੀ, ਇਸ ਤੋਂ ਬਾਅਦ -ਬੀ ਦਾ ਸਕੇਅਰ ਯਾਨੀ ਕਿ -2 ਦਾ ਸਕੇਅਰ ਆਜੂਗਾ, ਤਾਂ ਇਸਦਾ ਕਰ ਕਰਕੇ ਦੇਖਾਂਗੇ ਆਪਾਂ, 1 ਦਾ ਸਕੇਅਰ 21 ਆਜੂਗਾ, ਅਤੇ -2 ਦਾ -2 ਦਾ ਸਕੇਅਰ ਆਜੂਗਾ ਤੁਹਾਡਾ, -2 ਦਾ ਆਜੂ ਤੁਹਾਡਾ 4, ਠੀਕ ਹੈ ਜੀ, ਸਿੱਧਾ ਇੱਥੇ 4 ਆਜੂ, ਕਿਉਂਕਿ -- ਜਾ ਕੇ ਪਲੱਸ ਦਾ ਬਣ ਜੂਗਾ, ਫਿਰ -2 ਤੋਰੀ ਰਿਹਾ ਹੋਊਗਾ, ਤਾਂ ਇਸਦਾ ਜੀ ਤੁਹਾਡਾ -3, ਠੀਕ ਹੈ ਜੀ, ਇਸਦਾ ਜੀ ਤੁਹਾਡਾ -3 ਇਸਦਾ ਆਂਸਰ ਹੈਗਾ, ਤਾਂ ਨੋਟ ਕਰ ਲਓ ਇਸਦਾ -3 ਆਂਸਰ ਆ ਗਿਆ, ਠੀਕ ਹੈ ਜੀ, ਇਸਦਾ -3 ਆਂਸਰ ਆ। ਇਸ ਤੋਂ ਬਾਅਦ ਆਪਾਂ ਨੈਕਸਟ ਕੁਐਸਚਨ ਦੇਖ ਲੈਂਦੇ ਹਾਂਗੇ, ਨੈਕਸਟ ਕੁਐਸਚਨ ਕੀ ਕਹਿ ਰਿਹਾ, ਸੋਲਵ ਕਰਨਾ ਇਸ ਨੂੰ, ਯਾਨੀ ਕਿ ਇੱਥੇ ਐਂ ਦਿੱਤਾ ਗਿਆ ਤੁਹਾਨੂੰ, ਇੱਥੇ ਪੂਰੀ ਉਹਦੀ ਵਾਰ ਦਿੱਤੀ ਗਈ ਹੈ, ਤਾਂ ਡਿਵਾਈਡਡ ਬਾਏ 2/5, ਠੀਕ ਹੈ ਜੀ। ਇਸਦਾ ਆਪਾਂ ਜਦੋਂ ਸੋਲਵ ਕਰਾਂਗੇ, ਪਹਿਲਾਂ 2 ਨੂੰ 3 ਨਾਲ ਕਰ ਲਓ, ਯਾਨੀ ਕਿ 2 ਨੂੰ ਆਪਣੇ 3 ਨਾਲ 3 ਵਾਰੀ ਮਲਟੀਪਲੀ ਕਰਨਾ ਹੈਗਾ, ਇਸਦਾ ਕੀ ਆਊਗਾ, 2 ਨੂੰ 2 ਨਾਲ ਕਰਾਂਗੇ 4, 4 ਨੂੰ 2 ਨਾਲ ਕਰਾਂਗੇ 8, ਯਾਨੀ ਕਿ 8 ਦੀ 4 ਆਜੂਗੀ, ਠੀਕ ਹੈ ਜੀ। 8 ਦੀ 4 ਨੂੰ ਫਿਰ 8 ਵਾਰੀ ਫਿਰ ਮਲਟੀਪਲੀ ਕਰਨਾ ਹੈਗਾ, 8 ਨੂੰ 4 ਵਾਰੀ, ਯਾਨੀ ਕਿ ਉਰੇ ਆਪਾਂ ਇਸ ਤਰ੍ਹਾਂ ਲਿਖਾਂਗੇ, 8 ਨੂੰ 4 ਵਾਰੀ ਮਲਟੀਪਲੀ ਕਰਨਾ ਹੈਗਾ, ਠੀਕ ਹੈ ਜੀ। ਇਸ ਤਰ੍ਹਾਂ ਮਲਟੀਪਲੀ ਕਰ ਕਰਕੇ ਇਸਦਾ ਤੁਹਾਡਾ ਆਂਸਰ ਆਜੂਗਾ, ਜਦੋਂ ਜਿਹੜਾ ਆਂਸਰ ਆਊਗਾ ਤੁਹਾਨੂੰ ਉਸਨੂੰ ਮਾਈਨਸ ਕਰਨਾ ਇਸ ਦੇ ਨਾਲ, ਯਾਨੀ ਕਿ ਇਸ ਤਰ੍ਹਾਂ ਮਲਟੀਪਲੀ ਕਿਵੇਂ ਕਰਨਾ, ਤੁਸੀਂ ਨੇ ਇਸ ਨੂੰ ਵੀ ਫੋਲੋ ਕਰਨਾ, ਯਾਨੀ ਕਿ 2 ਨੂੰ 5 ਵਾਰੀ ਮਲਟੀਪਲੀ ਕਰਨਾ ਹੈਗਾ, ਠੀਕ ਹੈ ਜੀ। ਇਸਦਾ ਜਿਹੜਾ ਆਂਸਰ ਆਊਗਾ ਉਹਨੂੰ, ਜਿਹੜਾ ਇਸਦਾ ਆਂਸਰ ਆਊਗਾ ਉਸਨੂੰ ਮਾਈਨਸ ਕਰਕੇ ਇਸਦਾ ਜਿਹੜਾ ਤੁਹਾਡਾ ਆਂਸਰ ਬਣ ਜਾਵੇਗਾ। ਇਸ ਤੋਂ ਬਾਅਦ ਨੈਕਸਟ ਕੁਐਸਚਨ ਹੈਗਾ, ਜਿਵੇਂ ਕਿ ਜੇਕਰ ਟ੍ਰੈਂਗਲ ਏ ਬੀ ਇਕਲ ਟੂ ਟ੍ਰੈਂਗਲ ਜੈੱਡ ਵਾਈ ਐਕਸ ਹੋਵੇ, ਤਾਂ ਟ੍ਰੈਂਗਲ ਜੈੱਡ ਵਾਈ ਐਕਸ ਦੇ ਉਹ ਭਾਗ ਲਿਖੋ ਜੋ ਟ੍ਰੈਂਗਲ ਏ ਬੀ ਸੀ ਦੇ ਦਿੱਤੇ ਗਏ ਭਾਗਾਂ ਦੇ ਸੰਗਤ ਹਨ। ਸੰਗਤ ਦੱਸਣੇ ਨੇ ਕਿੰਨੇ ਕਿਹੜੇ ਕਿਹੜੇ ਹੋਣਗੇ, ਤਾਂ ਤੁਸੀਂ ਉਹ ਦੱਸਣਾ ਹੈਗਾ, ਤੁਸੀਂ ਉਹ ਦੇਖ ਸਕਦੇ ਹੋ ਆਪਣੀ ਬੁੱਕ ਵਿੱਚੋਂ, ਠੀਕ ਹੈ, ਇਹ ਵੀ ਤੁਹਾਨੂੰ ਆਂਸਰ ਬਿਲਕੁਲ ਕਲੀਅਰ ਪਤਾ ਲੱਗ ਜੂਗਾ। ਇਸ ਤੋਂ ਬਾਅਦ ਆਪਾਂ 11ਵਾਂ ਦੇਖ ਲੈਂਦੇ ਹਾਂ, 11ਵਾਂ, ਜੇਕਰ ਐੱਲ ਪੈਰਲਰ ਟੂ ਐੱਮ ਦਾ ਚਿੱਤਰ ਵਿੱਚ ਐਕਸ ਦਾ ਮੁੱਲ ਪਤਾ ਕਰੋ, ਐਕਸ ਦਾ ਮੁੱਲ ਪਤਾ ਕਰਨਾ ਹੈਗਾ, ਯਾਨੀ ਕਿ ਇਹ ਹੋ ਗਿਆ ਤੁਹਾਡੇ ਜਿਹੜੇ ਵਰਟੀਕਲ ਓਪੋਜਿਟ ਐਂਗਲ ਆ ਗਏ, ਠੀਕ ਹੈ ਜੀ, ਯਾਨੀ ਕਿ ਆਹ ਆ ਗਏ, ਤਾਂ ਇਸਦਾ ਬਣ ਜੂਗਾ ਤੁਹਾਡਾ 4x + x = 180, ਯਾਨੀ ਕਿ 180, ਯਾਨੀ ਕਿ ਇਹ ਆ ਜੂ ਤੁਹਾਡਾ
ਇਹਦਾ ਕੈਲਕੂਲੇਟ ਕਰਕੇ ਤੁਹਾਨੂੰ ਦੇਖ ਲੈਣਾ ਇਹਨੇ ਕਿੰਨਾ ਅਸਰ ਆਉਂਦਾ। ਠੀਕ ਹੈ ਜੀ ਸਟੂਡੈਂਟਸ, ਤਾਂ ਅੱਜ ਦੀ ਵੀਡੀਓ ਸਿਰਫ ਤੁਹਾਡੇ ਨਾਲ ਆਪਾਂ ਇੰਨੀ ਹੀ ਸ਼ੇਅਰ ਕਰਾਂਗੇ ਪਾਰਟ 20 ਤੱਕ, ਕਿਉਂਕਿ ਵੀਡੀਓ ਤੁਹਾਡੇ ਨਾਲ ਆਪਾਂ ਪ੍ਰੋਮਿਸ ਕੀਤਾ ਸੀਗਾ ਕਿ 20 ਮਿੰਟ ਦੀ ਵੀਡੀਓ ਬਣਾਵਾਂਗੇ, ਤਾਂ ਕਰਕੇ ਆਪਾਂ ਜਿਹੜਾ ਨੈਕਸਟ ਪਾਰਟ ਆ ਤੁਹਾਡਾ ਯਾਨੀ ਕਿ ਸੀ ਅਤੇ ਡੀ ਹੈਗਾ ਜਿਹੜਾ ਉਹ ਤੁਹਾਨੂੰ ਆਪਾਂ ਅਗਲੀ ਵੀਡੀਓ ਸ਼ੇਅਰ ਕਰ ਦਾਂਗੇ, ਅਤੇ ਜਿਹੜੇ ਇਹਨਾਂ ਦੇ ਕੁਸ਼ਚਨ ਨੇਗੇ ਆਨਸਰ ਨੇਗੇ ਜੀ ਤੁਹਾਨੂੰ ਵੈਰੀ ਵੈਰੀ ਕਲੀਅਰ ਕੱਟ ਤੁਹਾਨੂੰ ਆਪਾਂ ਅਗਲੀ ਵੀਡੀਓ ਸ਼ੇਅਰ ਕਰ ਦਾਂਗੇ। ਅਗਲੀ ਵੀਡੀਓ ਦਾ ਲਿੰਕ ਜਿਹੜਾ ਆਪਾਂ ਨੀਚੇ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦਾਂਗੇ ਜਦੋਂ ਆਪਣੇ ਵੀਡੀਓ ਅਪਲੋਡ ਕਰ ਦਿੱਤੀ, ਅਤੇ ਜਾ ਕੇ ਤੁਸੀਂ ਆਪਣੇ ਚੈਨਲ 'ਤੇ ਦੇਖ ਸਕਦੇ ਹੋਗੇ। ਠੀਕ ਹੈ ਜੀ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਉਹ ਵੀਡੀਓ ਲੇਟ ਹੋ ਸਕਦੀ ਹੈ, ਕਿਸੇ ਵੇਲੇ ਵੀ ਆਪਾਂ ਵੀਡੀਓ ਪਾ ਸਕਦੇ ਹਾਂ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ। ਜੇ ਤੁਸੀਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜਦੋਂ ਆਪਣੇ ਵੀਡੀਓ ਪਾਈ ਦਾ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਜਾਊਗੀ, ਜੇ ਕਿ ਤੁਸੀਂ ਜਿਹੜੇ ਬੈਲ ਆਈਕਨ ਨੂੰ ਪ੍ਰੈਸ ਆਲ ਤੇ ਪ੍ਰੈਸ ਕਰੋਗੇ। ਠੀਕ ਹੈ ਸਟੂਡੈਂਟਸ, ਆਲ ਤੇ ਪ੍ਰੈਸ ਕਰ ਲੈਣਾ ਬੈਲ ਆਈਕਨ ਨੂੰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਇਸ ਤਰ੍ਹਾਂ ਦੇ ਹੋਰਾਂ ਪੇਪਰਾਂ ਲਈ। ਅਤੇ ਆਓ ਮਿਲਦੇ ਤੋਂ ਨੈਕਸਟ ਵੀ ਵਾਰ ਤੱਕ ਲਈ, ਧੰਨਵਾਦ।